स्टूडेंट्स वीडियो का थंबनेल तुसी देख लिया, स्टॉप वॉचिंग माई वीडियोज, मेरी वीडियो देखना बंद करो। सो मेरी वीडियो पूरी नॉलेजेबल ही होंगे ने, जिन्नी क मैनू नॉलेज है, जिन्नी क बाबे ने मैनू कृपा बख्शी है, मैं उन्नी क नॉलेज मैं प्रोवाइड कराऊंगा। जो भी मेरिया वीडियोज़ होंगे ने, वेयर तौर पर भी फेक चीज़ा ना करो, फेक डॉकूमेंटेशन ना करो, फेक एजेंट को ना जाओ, है ना, फेक ऑफ लैटर करके बच्चे को प्रॉब्लम आई है, या पब्लिक चूज़ कर रहे हो, एस ओ पी च की मैनशन कर रहे हो। वट अबाउट अगर तुम इफ यू आर नॉन एस डी एस, अगर थोड़ी नॉन एस डी एस कैटेगरी है जी, तो फाइनैशियल तुम्हें की डिस्क्राइब किया, प्रोफाइल राजे अलग अलग है, पांच बच्चों की प्रोफाइल इकट्ठे पास आउट हो गए हैं, टेंथ जो परसेंटेज वेरी करती है, प्लस टू जो परसेंटेज वेरी करती है, बैंड स्कोर भी वेरी करता, गैप भी वेरी करता, गैप च किया कि वह भी वेरी करता। हाँ जी, सत श्री अकाल जी, उम्मीद करता जो सारे जन चढ़ती कला चाहोगे, तंदुरुस्त होंगे, तो बहुत ज़्यादा खुश होंगे, तो इतनी हंसते फसते। स्टूडेंट्स वीडियो का थंबनेल तुसी देख लिया, स्टॉप वॉचिंग माई वीडियोज़, मेरी वीडियो देखना बंद करो। बिल्कुल मैं स्ट्रेट फॉरवर्ड ही गल करूँगा इस वीडियो, जिदा मैं शुरू तो लैके हुण तक स्ट्रेट फॉरवर्ड ही गल करदा, बिना कोई झिझक तो, बिना किसी घबराहट तो, ना ही कदे मैनू फील हुंदी। मेरा इस तरीका ही मैनू पसंद है, यही तरीका तुहानू स्टूडेंट्स नू पसंद है जिहड़े मेरे नाल जुड़े हुए हैं, तो यही तुहाडे पेरेंट्स नू पसंद है, जिसकी मैनू बहुत खुशी है, क्योंकि मैं एक सही निरपक्षता तौर पर एक सच्चाई नू ही तुहाडे अगे बयान करदा, जिन्हां नू प्रॉब्लम हुंदी उन्हां नू होवे, मैनू कोई प्रॉब्लम नहीं। इट डजन मीन कि मैं अपने रास्ते तों भटक जाऊँगा। मेरी वीडियो स्टूडेंट्स अवेयर ਲਈ ਹੀ ਹੁੰਦੀਆਂ ਨੇ ਜ਼ਿਆਦਾਤਰ। ਮੈਂ ਆਪਣਾ ਪ੍ਰੋਡਕਟ ਵੀ ਬਹੁਤ ਘੱਟ ਦੱਸ ਪਾਉਂਦਾ, ਕਿਤੇ ਬੱਚਿਆਂ ਨੂੰ ਇਹ ਨਾ ਲੱਗੇ ਵੀ ਸਰ ਆਪਣੀ ਫਾਈਲਿੰਗ ਬਾਰੇ ਜਾਂ ਐਸ ਓ ਪੀ ਬਾਰੇ ਡਿਫਾਈਨ ਕਰ ਰਹੇ ਨੇ, ਵੀ ਇਹ ਤਾਂ ਅਵੇਅਰਨੈਸ ਤੌਰ 'ਤੇ ਸੀਗਾ, ਪਤਾ ਨਹੀਂ ਕਿਸ ਤਰੀਕੇ ਨਾਲ ਅਵੇਅਰਨੈਸ ਤੌਰ 'ਤੇ ਚੈਨਲ ਬਣੇ ਆ, ਬਟ ਵਿੱਚੋਂ ਵਿੱਚੋਂ ਮੈਨੂੰ ਇਹ ਹੁੰਦਾ ਵੀ ਚਲੋ ਇਹ ਵੀਜ਼ਾ ਆਇਆ, ਚਲੋ ਐਸ ਓ ਪੀ ਤੁਹਾਡੇ ਨਾਲ ਡਿਸਾਈਡ ਕੀਤਾ ਜਾਵੇ, ਅਗਰ ਤੁਹਾਨੂੰ ਵੀ ਪ੍ਰੋਬਲਮ ਹੈ ਤਾਂ ਤੁਸੀਂ ਪਹੁੰਚ ਕੇ ਤਾਂ ਤੁਹਾਡੇ ਵੀਡੀਓ 'ਚ ਵੀ ਇਸ ਬਾਰੇ ਡਿਸਕਸ ਕੀਤਾ ਜਾ ਸਕਦਾ ਹੈ, ਆਫਟਰ ਯੂ ਗੈਟ ਯੂਅਰ ਵੀਜ਼ਾ, ਵੀਜ਼ੇ ਤੋਂ ਬਾਅਦ ਜੋ ਵੀ ਤੁਹਾਡਾ ਡ੍ਰੀਮ ਹੈ। सो मेरिया वीडियो पूरी नॉलेजेबल ही होंगे ने, जिनी क मैनू नॉलेज है, जिनी क बाबे ने मैनू कृपा बख्शी है, मैं उन्नी क नॉलेज मैं प्रोवाइड कराऊंगा। मैनू यह होंगे भी जिहड़ा बच्चा मेरी वीडियो देखे घट्टो घट्ट ना कहे भी यार स्वाद नहीं आया, मज़ा नहीं आया, घट्टो घट्ट यह कहे भी हाँ जी भी अज यार कुछ वीडियो देखी है तो कुछ नॉलेज मिली है, यही मेरी सोच है। मैं इको दिन पाँच छः छः वीडियो पाने की बजाय हफ्ते चाहे दो वीडियो पावा, पूरी कोशिश करदा कि मैं थोड़े नाल कनैक्ट कर सकता, जेडे तुसी भी देख रहे हो बच्चे हो, मैं थोड़े नाल भी कनैक्ट करना चाहता। सो जो भी मेरिया वीडियोज़ होंगे ने, वेयर तौर पर भी फेक चीज़ा ना करो, फेक डॉकूमेंटेशन ना करो, फेक एजेंट को ना जाओ, है ना, फेक ऑफ लैटर करके बच्चे को प्रॉब्लम आई है। सो एक होर वीडियो हैगी, मे बी शायद वो आ गई हो, हाले आने वाले टाइम आऊगी। सो तुसी मेरिया वीडियोज़ देख के नॉलेज लैने हो, बहुत चंगी गल है, यही मैं प्रोवाइड करा, यही मेरा काम है, यही मेरा धंधा, यही मेरी किरत है जी। तुसी वीडियो देख के स्टूडेंट्स की करते हो, सारे नहीं कह रहा, बहुत घट बच्चे की ने जो मेरे तीन चार दिन मेरी बच्चों हो बच्चों के पेरेंट्स ना गल हो रही है, सर तुहाड़ी वीडियो देखते हैं चार पाँच महीने हो गए, चंगी गल है, थैंक यू सो मच, बट वो थैंक यू का उदों आदान प्रदान करूँगा, थैंक यू उदों फिलफिल होगा मेरा, जब तुहाड़ी शुभकामना जो तुम वीडियो देख के भी यार सही राह पर चलोगे, थोड़े तो मैं कोई पैसा नहीं मंगता, प्रोसैस कर रहे हो, एस ओ पी कर दौ, फिर ही मैं थोड़े तो लैंना, जो मेरी दसा ना वो किरत कमाई है। वीडियो देख के जिहड़े स्टूडेंट ऑलरेडी किसी तो अपलाई किया हो, ना मैं कदे चेंज ऑफ एजेंट कदे कहा भी चेंज ऑफ एजेंट करके आओ, ना ही मैं कदे यह कहूँगा भी हाँ तुसी मेरी वीडियो ते भी इदा लाइक करो, इदा कमेंट करो, मैं थोड़ा आपदा। हाँ एक बैकग्राउंड में लैके जरूर मैं पूछा सीगा, तुसी बच्चे ने बहुत हंसी मजाक वाले कमेंट करे, मैं अपनी फैमिली से बैठ के गल्लां करी उहदे, तां मैनूं बहुत खुशी हो भी मेरे पेरेंट्स भी बहुत खुश हो। सो थैंक यू सो मच। शेयर जो प्रॉब्लम होंगी है बच्चों की, उन्होंने मैं कहना होना शेयर करूँ अपने प्रोडक्ट बारे, मैं कदे नहीं कहता भी भाई ये शेयर करो, थोड़ा आपका स्टीक जहा यार मैं बाला मैं तो होंगी नहीं पूछ जी, ठीक है। बच्चे की सर तुहाडी वीडियो देख के कोर्स लिया सीगा जी, तुहाडी वीडियो देख के, बट एजेंट नूं दस्सिया सी ओही कोर्स लैणा जो साडे सर ने दस्सिया, बट प्रॉब्लम आ गई जी, कोर्स तुसी देख लिया, वट अबाउट तुसी किहड़ा चूज कर रहे हो, प्राइवेट चूज कर रहे हो या पब्लिक चूज कर रहे हो, एस ओ पी च की मैनशन कर रहे हो। वट अबाउट अगर तुम इफ यू आर नॉन एस डी एस, अगर तुहाडी नॉन एस डी एस कैटेगरी है जी, तो फाइनैशियल तुम्हें की डिस्क्राइब किया, मेरी वीडियो तो नॉलेज ले लेने हो, तुम ऑलरेडी कितने अपलाई किया हो, तो एक कॉल करके साडी टीम नाल गल कर सकते हो, अगर टीम तो तुहानू लगता भी जस तुहानू प्रॉपर क्लैरीफिकेशन जस्टिफिकेशन नहीं मिली तुहानू, तो मेरे नाल गल करो, दो तीन दिन वेट करो, चार दिन वेट कर लो, क्योंकि मैं बाकी बच्चे नहीं कॉल करनी होंगी, अपने भी काम होंगे, तुहाडी लाइफ इन्हां तो वेट कर सकते हो, मैं कहना पता थोड़े तो कोई पैसे लेना यार, तो मेरी वीडियो देख के तुसी फिर गलत कदमां च गलत राह ते चले जाने हो, ठीक है। सो एक अवेयर तौर पर है जिहड़े बच्चों का मेरी वीडियो देख के वीज़ा आउंदे ने, मैनूं दस्सदे ने सर ये चीज़ असी देखी सी, असी अपने एजेंट नूं कह के
ਲੜ ਕੇ ਵੀ ਭਾਈ ਇਹ ਚੀਜ਼ ਕਰੋ ਐਸ ਓ ਪੀ ਜਿਹੜੀ ਡਿਫਾਈਨ ਕਰੋ ਟਿਪਸ ਵਗੈਰਾ ਲਾਈਆਂ ਉਹ ਚੀਜ਼ ਦੀ ਮੈਨੂੰ ਜ਼ਿਆਦਾ ਖੁਸ਼ੀ ਹੈ ਵੀ ਯਾਰ ਬੱਚੇ ਨੂੰ ਪੈਸੇ ਦੇ ਵੀ ਨਹੀਂ ਦੇਣੇ ਭਾਈ ਐਸ ਓ ਪੀ ਦੇ ਮੈਂ ਲੈਂਦਾ 10 ਫਰੈਸ਼ ਦੇ 12 ਰਿਫਿਊਜ਼ਲ ਦੇ ਵੀ ਉਹਦੇ ਵੀ ਨਹੀਂ ਦੇਣ ਦੀ ਵੀ ਮੈਂ ਕਹਿੰਦਾ ਹੁਣ ਵੀ ਬੱਚੇ ਜੇ ਤੁਹਾਨੂੰ ਲੱਗਦਾ ਕਰ ਸਕਦਾ ਤਾਂ ਵੀਡੀਓ ਮੇਰੀ ਹੈਗੀ ਨੇ ਐਸ ਓ ਪੀ ਤੁਸੀਂ ਉਹਨੂੰ ਪ੍ਰੋਪਰ ਸਟੱਡੀ ਕਰਕੇ ਕਰ ਲਓ ਜਿੰਨੇ ਜੋਗਾ ਹੈਗਾ ਆਪਾਂ ਕਰਾਂਗੇ ਬਟ ਉਸ ਚੀਜ਼ ਦੀ ਮੈਨੂੰ ਖੁਸ਼ੀ ਬਹੁਤ ਹੈ ਬਟ ਕੋਰਸ ਤੁਸੀਂ ਦੇਖ ਲਿਆ ਤੁਸੀਂ ਇਹ ਨਹੀਂ ਦੇਖਿਆ ਵੀ ਸਰ ਡਿਪਲੋਮਾ ਦੀ ਗੱਲ ਕਰ ਰਹੇ ਨੇ ਡਿਗਰੀ ਦੀ ਗੱਲ ਕਰ ਰਹੇ ਨੇ ਹਰੇਕ ਪ੍ਰੋਫਾਈਲ ਰਾਜੇ ਅਲੱਗ ਅਲੱਗ ਹੈ 5 ਬੱਚਿਆਂ ਦੀ ਪ੍ਰੋਫਾਈਲ ਇਕੱਠੇ ਪਾਸ ਆਊਟ ਹੋਏ ਨੇ 10th 'ਚ ਪਰਸੈਂਟੇਜ ਵੇਰੀ ਕਰਦੀ ਹੈ ਪਲੱਸ 2 'ਚ ਪਰਸੈਂਟੇਜ ਵੇਰੀ ਕਰਦੀ ਹੈ ਬੈਂਡ ਸਕੋਰ ਵੀ ਵੇਰੀ ਕਰਦਾ ਗੈਪ ਵੀ ਵੇਰੀ ਕਰਦਾ ਗੈਪ 'ਚ ਕੀਤਾ ਕਿ ਉਹ ਵੀ ਵੇਰੀ ਕਰਦਾ ਕੋਰਸ ਕਿਹੜਾ ਚੂਜ਼ ਕਰਦੇ ਹੋ ਉਹ ਵੀ ਜ਼ਰੂਰੀ ਹੈ ਜੀ ਵੀਡੀਓ ਦਾ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਬਟ ਬਾਕੀ ਨੌਲੇਜ ਤੁਹਾਨੂੰ ਖੁਦ ਕਰਨੀ ਪੈਣੀ ਹੈ ਵਿਚਾਰ ਚਾਹੇ ਮੇਰੇ ਕੋਲ ਆਓ ਮੈਂ ਕਹਿੰਦਾ ਜੇ ਤੁਹਾਨੂੰ ਖਾੜਾ ਜੱਜਦਾ ਹੈ ਤਦ ਆਓ ਸਲਾਹ ਲਓ ਜੇ ਲੱਗਦਾ ਪ੍ਰੋਸੈਸ ਕਰਵਾਉਣਾ ਤਾਂ ਕਰਵਾ ਸਕਦੇ ਹੋ ਅਗਰ ਨਹੀਂ ਜੱਜਦਾ ਤਾਂ ਤੁਸੀਂ ਜੀ 'ਤੇ ਆਏ ਜਿੱਥੋਂ ਆਏ ਉੱਥੋਂ ਕਿਤੋਂ ਹੋਰ ਅਪਲਾਈ ਕਰ ਸਕਦੇ ਹੋ ਮੈਨੂੰ ਕੋਈ ਪ੍ਰੋਬਲਮ ਨਹੀਂ ਕੋਰਸ ਡਿਪਲੋਮਾ ਕਿਹੜਾ ਲੈਣਾ ਡਿਗਰੀ ਕਿਹੜੀ ਲੈਣੀ ਹੈ ਮੈਂ ਸਟੂਡੈਂਟ ਇਸ ਦੇ ਬਾਰੇ ਮੈਂ ਪ੍ਰੋਪਰ ਡਿਫਾਈਨ ਕੀਤਾ ਹੋਇਆ ਬਟ ਬੱਚਿਆਂ ਨੂੰ ਇਹ ਨਹੀਂ ਪਤਾ ਵੀ ਕਿਹੜੀ ਫੀਲਡ 'ਚ ਜਾਣਾ ਕਦੇ ਡਿਗਰੀ ਕਦੇ ਡਿਪਲੋਮਾ ਸੋ ਇਹ ਪਲੀਜ਼ ਦੇਖ ਲਿਆ ਕਰੋ ਨੋਰਮਲ ਚੀਜ਼ ਹੈ ਵੀਕ ਪ੍ਰੋਫਾਈਲ ਲਈ ਫਾਈਨੈਂਸ਼ੀਅਲੀ ਮੈਂ 4-5 ਵੀਡੀਓ ਬਣਾਈ ਐਸ ਡੀ ਐਸ ਕਿਹੜੇ ਐਸ ਡੀ ਐਸ ਕੀ ਹੁੰਦਾ ਨੋਨ ਐਸ ਡੀ ਐਸ ਕੀ ਹੁੰਦਾ ਸੋ ਪਲੀਜ਼ ਸਟੂਡੈਂਟ ਜਿਹੜੇ ਨਵੇਂ ਸਟੂਡੈਂਟ ਨੇ ਪ੍ਰੋਪਰ ਧਿਆਨ ਨਾਲ ਵੀਡੀਓ ਨੂੰ ਦੇਖੋ ਸੋ ਇਸ ਤੋਂ ਨੌਲੇਜ ਲਓ ਜੇ ਤੁਹਾਨੂੰ ਲੱਗਦਾ ਏਜੰਟ ਕੋਲ ਨੌਲੇਜ ਹੈ ਜੱਜਦਾ ਖਾੜਾ ਜਚਾਓ ਜੇ ਉੱਥੇ ਆਲਰੇਡੀ ਪ੍ਰੋਸੈਸ ਕੀਤਾ ਹੋਇਆ ਤਾਂ ਸਾਡੇ ਨਾਲ ਸਲਾਹ ਕਰ ਸਕਦੇ ਹੋ ਜਿੱਥੋਂ ਪ੍ਰੋਸੈਸ ਕਰ ਰਹੇ ਹੋ ਆਲਰੇਡੀ ਕਰੋ ਅਸੀਂ ਨਾ ਕਦੇ ਕਿਹਾ ਨਾ ਮੈਂ ਕਦੇ ਕਹੂੰਗਾ ਵੀ ਭਾਈ ਉੱਥੋਂ ਫਾਈਲ ਵਾਪਸ ਲੈ ਕੇ ਇੱਥੇ ਆ ਜਾਓ ਜਾਂ ਚੇਂਜ ਆਫ ਏਜੰਟ ਏਜੰਟ ਕਰ ਲਾਂਗੇ ਆਪੇ ਟਾਂਟੇ 'ਚ ਪੈਂਦੇ ਹੀ ਨਹੀਂ ਹੈਗੇ ਜੀ ਅਸੀਂ ਮੈਂ ਫਰੀ ਆਫ ਕੋਸਟ ਬੱਚਿਆਂ ਨੂੰ ਦੱਸਣਾ ਪਸੰਦ ਕਰਦਾ ਬਹੁਤ ਸੈਂਕੜੇ ਬੱਚੇ ਜੀ ਬਹੁਤ ਸੈਂਕੜੇ ਬੱਚੇ ਠੀਕ ਆ ਸੌਵਾਂ ਦੀ ਗਿਣਤੀ 'ਚ ਜ਼ਿਆਦਾ ਨਹੀਂ ਕਹੂੰਗਾ ਜਿੰਨੇ ਕੁ ਜਾਇਜ਼ ਨੇ ਸੌਵਾਂ ਦੀ ਗਿਣਤੀ 'ਚ ਬੱਚੇ ਅੱਜ ਬਾਹਰ ਬੈਠੇ ਨੇ ਸਿਰਫ ਮੇਰੀ ਵੀਡੀਓ ਦੇਖ ਕੇ ਜਿਹਦੀ ਮੈਨੂੰ ਬਹੁਤ ਖੁਸ਼ੀ ਹੈ ਯਾਰ ਵੀ ਮੈਂ ਇੱਕ ਦਸਵੰਤ ਤੌਰ 'ਤੇ ਬਾਬੇ ਨੇ ਗੁਰੂ ਸਾਹਿਬ ਨੇ ਮੇਰੀ ਸੇਵਾ ਲਈ ਮੈਂ ਇੱਕ ਅਵੇਅਰਨੈਸ ਤੌਰ 'ਤੇ ਕਰਦਾ ਬਟ ਅਵੇਅਰ ਹੁੰਦੇ ਹੁੰਦੇ ਨਾ ਦੁਬਾਰੇ ਦਲ ਦਲ 'ਚ ਨਾ ਗੜ ਜਾਇਆ ਕਰੋ ਯਾਰ ਉਹੀ ਫਿਰ 5-6 ਮਹੀਨੇ ਪਹਿਲਾਂ ਜਿਵੇਂ ਵੀਡੀਓ ਬਣਾਉਂਦਾ ਸੀ ਮੈਨੂੰ ਦੁਬਾਰੇ ਫਿਰ ਉਹ ਕਰਨਾ ਪਊਗਾ ਸੋ ਕਈਆਂ ਨੂੰ ਲੱਗਦਾ ਪਤਾ ਨਹੀਂ ਕਿਉਂ ਬੋਲਦਾ ਹੈ ਕਿਉਂ ਕਰਦਾ ਉਹ ਕਿਉਂ ਕਰਦਾ ਕਿ ਗੱਲਾਂ 'ਚੋਂ ਗੱਲਾਂ ਕੱਢ ਲੈਂਦੇ ਨੇ ਸੋ ਪਲੀਜ਼ ਉਸ 'ਤੇ ਗੱਲ ਕੀਤੀ ਜਾਵੇ ਕਿ ਬੰਦਾ ਕਹਿਣਾ ਕੀ ਚਾਹੁੰਦਾ ਮੇਰੀ ਵੀਡੀਓ ਦੇਖਣ ਲਈ ਦਿਮਾਗ ਨਹੀਂ ਮੇਰੀ ਵੀਡੀਓ ਲਈ ਦਿਲ ਚਾਹੀਦਾ ਜੀ ਹਰ ਵਾਰ ਮੈਂ ਕਹਿੰਦਾ ਸੋ ਉਹੀ ਦਿਲ ਵਾਲੇ ਜਿਹੜੇ ਸਮਝਦੇ ਦਿਲੋਂ ਉਹੀ ਆਉਣ ਵੀਕ ਪ੍ਰੋਫਾਈਲ 'ਤੇ ਮੈਂ ਵੀਡੀਓ ਬਹੁਤ ਬਣਾਈਆਂ ਹੋਈਆਂ ਨੇ ਕੋਰਸ ਨੂੰ ਲੈ ਕੇ ਕੀ ਬਣਾਇਆ ਹੋਇਆ ਸਭ ਕੁਝ ਬਣਾਇਆ ਹੋਇਆ ਸਭ ਕੁਝ ਦੇਖੋ ਉੱਥੇ ਜਾ ਕੇ ਸਲੂਸ਼ਨ ਵੀ ਦਿੱਤਾ ਸੋ ਸਟੂਡੈਂਟ ਮੈਨੂੰ ਬਹੁਤ ਖੁਸ਼ੀ ਹੈ ਤੁਸੀਂ ਜਦੋਂ ਕਮੈਂਟ ਕਰਦੇ ਹੋ ਸਰ ਇਹ ਸਰ ਉਹ ਤੁਹਾਨੂੰ ਪਲੀਜ਼ ਕਹਿਣ ਦੀ ਵੀ ਲੋੜ ਨਹੀਂ ਹੈਗੀ ਤੁਸੀਂ ਇੱਕ ਕਮੈਂਟ ਕਰ ਸਕਦੇ ਵੀ ਸਰ ਹਫ਼ਤੇ 'ਚ ਇਹ ਵੀਡੀਓ ਬਣਾ ਸਕਦੇ ਹੋ ਮੈਂ ਜ਼ਰੂਰ ਲੈ ਕੇ ਆਊਂਗਾ ਬਟ ਮੈਨੂੰ ਟਾਈਮ ਨਹੀਂ ਲੱਗਦਾ ਬੱਚੇ ਸੋ ਆਈ ਐਮ ਰੀਅਲੀ ਸੋਰੀ ਇੰਨਾ ਟਾਈਮ ਨਹੀਂ ਲੱਗਦਾ ਅੱਜ ਵੀ ਕੰਮ ਕਰਦੇ ਕਰਦੇ ਮੈਂ 3-4 ਵੀਡੀਓ ਬਣਾਉਣੀ ਸੀ ਅੱਜ ਵੀ ਫਿਰ ਮੈਂ ਸਿਰਫ 2 ਹੀ ਬਣਾ ਪਾਇਆ ਇਹ ਵੀਡੀਓ ਜ਼ਰੂਰੀ ਸੀ ਆਪਣੇ ਕੰਮ ਵਾਲੀ ਵੀਡੀਓ ਨੂੰ ਛੱਡ ਕੇ ਕੰਮ ਵਾਲੀ ਖੁਸ਼ੀ ਵਾਲੀ ਹੈ ਇਹ ਵੀਡੀਓ ਅਵੇਅਰਨੈਸ ਵਾਲੀ ਇਹੀ ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਤੁਹਾਡੀ ਲਾਈਫ ਹੈ ਜੇ ਤੁਸੀਂ ਮੈਨੂੰ ਚੁਣਿਆ ਯੂਟਿਊਬ ਦੇ ਉੱਤੇ ਵੀ ਹਾਂਜੀ ਅਜੇਪਾਲ ਸਰ ਨੂੰ ਅਸੀਂ ਦੇਖਦੇ ਹਾਂ ਅਜੇਪਾਲ ਸਰ ਨੂੰ ਫੋਲੋ ਕਰਦੇ ਹਾਂ ਤਾਂ ਅਜੇਪਾਲ ਸਰ ਜੋ ਕਹਿਣਾ ਚਾਹੁੰਦੇ ਨੇ ਬੱਚਿਓ ਉਸ ਨੂੰ ਵੀ ਫੋਲੋ ਕਰੋ ਜ਼ਰੂਰੀ ਨਹੀਂ ਕਿ ਮੇਰੇ ਤੋਂ ਫਾਈਲ ਅਪਲਾਈ ਕਰੋ ਤਾਂ ਮੈਂ ਇੰਨੀ ਨੌਲੇਜ ਨਾ ਦਿੰਦਾ ਯੂਟਿਊਬ ਉੱਪਰ ਜਿੱਥੋਂ ਵੀ ਅਪਲਾਈ ਕਰਦੇ ਹੋ ਘੱਟੋ ਘੱਟ ਤੁਸੀਂ ਦੇਖੋ ਵੀ ਸਰ ਜੋ ਚੀਜ਼ਾਂ ਕਹਿੰਦੇ ਨੇ ਯਾਰ ਉਹ ਚੀਜ਼ ਸਾਡਾ ਏਜੰਟ ਦੇ ਰਿਹਾ ਏਜੰਟ ਬਿਲਕੁਲ ਸਹੀ ਹੈ ਤਾਂ ਧੰਨਵਾਦ ਕਰੋ ਉਹਨਾਂ ਦਾ ਮੈਨੂੰ ਦੱਸ ਦਿਓ ਕਿ ਸਰ ਤੁਹਾਡੇ ਕਹਿਣ ਕਰਕੇ ਸਾਡਾ ਇਹ ਵੀਜ਼ਾ ਹੈ ਮੈਂ ਕੁਛ ਨਹੀਂ ਮੈਂ ਇੱਕ ਜ਼ਰੀਆ ਤਾਂ ਮੈਨੂੰ ਉਸ ਚੀਜ਼ ਦੀ ਬਹੁਤ ਖੁਸ਼ੀ ਹੈ ਬਾਕੀ ਨੈਕਸਟ ਵੀਡੀਓ 'ਚ ਗੱਲ ਕਰਾਂਗੇ ਮੈਂ ਚਾਹੁੰਦਾ ਕਿ ਇੱਕ ਖੁਸ਼ੀ ਦੀ ਵੀਡੀਓ ਬਹੁਤ ਜਲਦੀ ਲੈ ਕੇ ਆਵਾਂ ਜਿੱਥੇ ਬੱਚੇ ਕਹਿਣ ਵੀ ਸਰ ਹੁਣ ਅਸੀਂ ਵੀਡੀਓ ਦੇ ਕੇ ਇੱਕ ਸਹੀ ਰਾਹ 'ਤੇ ਹੀ ਹਾਂ ਉਸ ਚੀਜ਼ ਦੇ ਬੱਚੇ ਮੈਨੂੰ ਬਹੁਤ ਖੁਸ਼ੀ ਹੈ ਬਾਕੀ ਨੈਕਸਟ ਵੀਡੀਓ 'ਚ ਗੱਲ ਕਰਾਂਗੇ ਨਵਾਂ ਸਾਲ ਤੁਹਾਡੇ ਲਈ ਬਹੁਤ ਬਹੁਤ ਮੁਬਾਰਕ ਤੁਹਾਡੇ ਪਰਿਵਾਰ ਨੂੰ ਸੁੱਖ ਸ਼ਾਂਤੀ ਬਖਸ਼ਣ ਬਾਬਾ ਜੀ ਅਤੇ ਨਿਮਰਤਾ ਅਤੇ ਇੱਕ ਸਹੀ ਰਾਹ 'ਤੇ ਚੱਲਣਾ ਅਤੇ ਇੱਕ ਝੂਠ ਬੁਨਿਆਦ ਨੂੰ ਛੱਡ ਕੇ ਇੱਕ ਸਹੀ ਪੱਖ ਦੇ ਤੌਰ 'ਤੇ ਚੱਲਣਾ ਚਾਹੇ ਉਹ ਸਹੀ ਤੌਰ 'ਤੇ ਸਾਲ ਜਾਂ 2 ਸਾਲ ਲੱਗ ਜਾਣ ਬਟ ਹਮੇਸ਼ਾ ਸਹੀ ਦਾ ਰਾਹ ਚੁਣਨਾ ਇਹੀ ਮੇਰੀ ਸੋਚ ਹੈ ਇਹੀ ਮੇਰੀ ਰਿਕੁਐਸਟ ਹੈ ਤੁਹਾਡੇ ਤੋਂ ਬਾਕੀ ਨੈਕਸਟ ਵੀਡੀਓ 'ਚ ਗੱਲ ਕਰਾਂਗੇ ਟਿਲ ਦੈਨ ਟੇਕ ਕੇਅਰ ਗੁੱਡ ਬਾਏ ਰੱਬ ਰੱਖਾ